ਹੈਪੀ ਲੋਹੜੀ। ਹਾਂ ਅੱਜ ਥੋੜ੍ਹੀ ਜਿਹੀ ਹੁਣ ਜਾਣ 'ਚ ਜਾਣ ਆਈ ਹੈ ਸਵੇਰ ਦਾ, ਕੱਲ੍ਹ ਦਾ ਮੈਂ ਤਾਂ ਐਂ ਲਿਟਿਆ ਪਿਆ ਕੰਬਲ ਲਈ, ਗਲਾ ਖਰਾਬ ਹੋ ਗਿਆ ਸੀਗਾ ਮੇਰਾ ਬਾਹਲੀ ਬੁਰੀ ਤਰ੍ਹਾਂ। ਹੁਣੀ ਹੁਣੀ ਅਸੀਂ ਮਾਰਕੀਟ ਜਾ ਕੇ ਆਏ ਹਾਂ ਅਤੇ ਇੱਕ ਤਾਂ ਇਹਦੇ ਸੂਟ ਦੇਣੇ ਸੀਗੇ, ਉਹ ਦੇ ਦਿੰਦੇ ਫਿੱਟ ਕਰਾਉਣੇ, ਅਤੇ ਲੋਹੜੀ ਦਾ ਸਮਾਨ ਲੈ ਕੇ ਆਏ ਹੁਣ, ਅਤੇ ਅੱਜ ਵਿਆਹ ਵੀ ਜਾਣਾ ਸੀਗਾ ਇੱਕ, ਹੁਣ ਉਹ ਪਾਪਾ ਹੋਰੀ ਜਾਣਗੇ ਕਿਉਂਕਿ ਮੈਂ ਹਲੇ ਐਨ ਪ੍ਰੋਪਰ ਠੀਕ ਨਹੀਂ ਹੋਇਆ, ਪਾਪਾ ਵੀ ਕੱਲ੍ਹ ਦੇ ਉਲਝੇ ਹੋਏ ਸੀਗੇ। ਕਿੱਥੇ ਨੇ ਆਪਾਂ ਮੰਮੀ? ਦਰੀਆਂ ਤੁਹਾਨੂੰ ਕੱਲ੍ਹ ਦਿਖਾ ਰਿਹਾ ਸੀਗਾ, ਉਹਨਾਂ 'ਚੋਂ ਇੱਕ ਦਰੀ ਵੀ ਅਸੀਂ ਅੱਜ ਫਰੇਮ ਕਰਾਉਣੀ ਦੇ ਆਉਂਦੀ, ਅਤੇ ਉਹ ਹੁਣ ਤਿੰਨ, ਹਾਂ ਇੱਕ ਮੋਰਾਂ ਜਿਹੀ ਵਾਲੀ ਦਰੀ ਸੀਗੀ ਜੇ ਤੁਹਾਨੂੰ ਯਾਦ ਹੋਵੇ, ਤਾਂ ਉਹ ਪੂਰਾ ਐਨ ਵੱਡੇ ਫਰੇਮ 'ਚ ਫਰੇਮ ਕਰਾਉਣੀ ਦੇ ਆਉਂਦੀ। ਹੁਣ ਦੇਖਦੇ ਹਾਂ 4 ਦਿਨਾਂ ਬਾਅਦ ਮਿਲੂਗੀ, ਹੋਪਫੁਲੀ ਸੋਹਣੀ ਲੱਗੂਗੀ, ਨੋ ਡਾਊਟ। ਅਮਨ ਦਾ ਵੀ ਫੋਨ ਆਇਆ ਹੋਇਆ ਸੀ ਮੰਮੀ ਨੂੰ ਕੁਦਰਤੀ ਉਸੇ ਟਾਈਮ, ਵੀਜ਼ਾ ਕਹਿੰਦੀ ਮੈਂ ਆਊਂਗੀ, ਮੈਂ ਵੀ ਇੱਕ ਲੈ ਕੇ ਜਾਊਂਗੀ। ਅੱਜ ਲੋਹੜੀ ਬਾਲ ਲਈ ਉਹ ਲੱਕੜਾਂ ਤਿਆਰ ਕਰ ਰਹੇ ਹਾਂ, ਲੋਹੜੀ ਦੀ ਤਿਆਰੀ ਕਰ ਰਹੇ ਹਾਂ। ਤੁਸੀਂ ਕਰਨ ਲੱਗੇ? ਲੋਹੜੀ ਆ ਨਾ ਅੱਜ, ਤਿਲਾਂ ਦਾ ਕੁਛ ਬਣਾ ਲਈਏ, ਤਿਲਾਂ ਦੇ ਇੱਕ ਤਾਂ ਲੱਡੂ ਬਣਾਉਣੇ ਚਾਹੁੰਦੀ ਹਾਂ, ਤੇ ਇੱਕ ਮੈਂ ਥੋੜ੍ਹਾ ਜਿਹਾ ਖੋਆ ਕੱਢਿਆ ਹੋਇਆ, ਉਹਦੇ ਵਿੱਚ ਥੋੜ੍ਹੇ ਤਿਲ ਪਾਉਣੇ ਚਾਹੁੰਦੇ ਆ, ਜੇ ਕੁੱਟ ਹੋਈ ਤਾਂ ਕੂਲਰ ਪੁਰਾਣੇ ਸਟਾਈਲ ਦੀ ਉਹ ਦਿਖਾਉਂਗੀ। ਕੀ ਕੂਲਰ? ਇਹਨਾਂ ਨਾ ਤਿਲ ਭੁੰਨ ਲਏ, ਭੁੰਨ ਕੇ ਨਾ ਫਿਰ ਇਹਨਾਂ ਨੂੰ ਕੁੱਟ ਲੈਣਾ, ਵਿੱਚ ਸੱਕਰ ਪਾ ਲੈਣੀ ਅਤੇ ਕੁੱਟ ਕੇ ਉਹਨੂੰ ਰੱਖ ਲੈਣਾ। ਉਹ ਵੀ ਤਾਂ ਬਚਿਆ ਰਹਿ ਗਿਆ, ਬਿਮਾਰ ਹੋਇਆ ਪਿਆ ਸੀ ਕੱਲ ਦਾ, ਨਹੀਂ ਹੁਣ ਨੂੰ ਤਾਂ ਇਹਨਾਂ ਦਾ ਖੋਆ ਲਾ ਦੇਣਾ ਸੀ ਰਸੋਈ ਚ, ਮੈਂ ਤਾਂ ਕੱਲ ਦਾ ਕਮਰੇ ਚ ਨਿਕਲਿਆ, ਗੜਾ ਵੀ ਯਾਰ ਬੰਨ ਕੇ ਬਿਠਾ ਦਿੰਦਾ ਬੰਦੇ ਨੂੰ ਨਾ, ਮੈਨੂੰ ਪਤਾ ਲੱਗ ਗਿਆ ਸੀ ਪਰ ਮੇਰੇ 'ਚ ਹਿੰਮਤ ਹੀ ਨਹੀਂ ਸੀਗੀ, ਗਲਾ ਬੜਾ ਬੰਨ ਕੇ ਬਿਠਾ ਦਿੰਦਾ ਬੰਦੇ ਨੂੰ, ਕੋਈ ਵੀ ਵੈਸੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਨਾ ਉਦੋਂ ਹੀ ਬੰਦੇ ਨੂੰ ਪਤਾ ਲੱਗਦਾ, ਫਿਰ ਕਹਿੰਦਾ ਮੁੜ ਕੇ ਨਾ ਹੋਵੇ। ਹਾਂ ਲਿਆਂਦਾ ਲੋਹੜੀ ਦਾ ਸਮਾਨ, ਕੀ ਹੈ? ਮਰੂੰਡਾ ਗੱਚਕ, ਮੂੰਗਫਲੀਆਂ, ਪੌਪਕੋਰਨ ਤੇ ਆਹ ਰੇਵੜੀਆਂ। ਭੁੱਗਾ ਕਹਿੰਦੇ ਇਹਨੂੰ? ਭੁੱਗਾ ਖੰਡ ਕਿੱਥੇ? ਬਹੁ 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 ਚਾਰ ਦਿਨ ਖੰਡ ਚਾਰ ਦਿਨ ਸਾਰਾ ਕੁਝ ਸਮਾਨ ਬਣ ਗਿਆ ਤਾਂ ਬਸ ਮਿੱਠੇ ਬਣਾਉਣ ਵੀ ਲੱਗ ਗਏ, ਲੱਡੂ ਬਣਾ ਦਿੰਦੇ, ਜੇ ਬਰਫੀ ਬਣਾਉਣ ਲੱਗੇ ਤਾਂ ਟਾਈਮ ਲੱਗੂ ਜੰਮਣ, ਸੁਪਰ ਫਾਸਟ ਸੀ। ਦੇਖਾਂ ਇੱਕ ਖਾ ਕੇ ਤਾਜ਼ਾ ਤਾਜ਼ਾ, ਖੋਏ ਨੂੰ ਦੇਖ ਕੇ ਵੀ ਰਹਿ ਜਾਂਦਾ ਗਲ, ਗਲੇ ਨੂੰ ਵਧੀਆ ਲੱਗੂ ਹੈ ਗਰਮ ਗਰਮ, ਸਵਾਦ ਹੈ, ਦੋ ਚਾਰ ਨਾ ਖਾ ਜਿਓ ਹੁਣ, ਮਿੱਠਾ ਵੀ ਠੀਕ ਹੈ ਨਾ, ਬਾਕੀ ਸਵਾਦ ਅਸਲੀ ਭੁੱਗੇ ਨਾਲੋਂ ਤਾਂ ਬਾਹਲਾ ਹੀ ਜ਼ਿਆਦਾ ਸਵਾਦ ਆ, ਹਾਂ ਬਹੁਤ ਜ਼ਿਆਦਾ ਸਵਾਦ ਲੱਗ ਰਿਹਾ ਮੈਨੂੰ ਤਾਂ।
ਲੋਹੜੀ ਦਾ ਸਭ ਤੋਂ ਵਧੀਆ ਚੀਜ਼ ਆਹੀ ਹੈ, ਮੈਨੂੰ ਹੁਣ ਕੁਛ ਨਹੀਂ ਖਾਣਾ, ਮੈਂ ਆਹੀ ਖਾਊਂਗਾ। ਪਹਿਲੀ ਲੋਹੜੀ ਹੈ ਨਾ ਇੱਥੇ ਦੀ ਪਟਿਆਲੇ ਦੀ, ਇੱਕ ਤਰ੍ਹਾਂ ਪਟਿਆਲੇ 'ਚ ਮੇਰੀ ਪਹਿਲੀ ਲੋਹੜੀ ਹੈ, ਮੇਰੀ ਸਾਰੀ ਲੋਹੜੀ ਅਸੀਂ ਪਿੰਡ ਬਣਾਈ ਹੈ। ਹਰ ਵਾਰ ਅਸੀਂ ਜਿੰਨੀਆਂ ਵੀ ਅੱਜ ਤੱਕ ਹੁਣ ਲੋਹੜੀਆਂ ਆਈਆਂ ਨੇ, ਸਾਰੀਆਂ ਲੋਹੜੀਆਂ ਨੂੰ ਅਸੀਂ ਪਿੰਡ ਹੀ ਜਾਂਦੇ ਹਾਂ। ਅੱਜ ਕੁਦਰਤੀ ਬਿਮਾਰ ਹੋਣ ਕਾਰਨ, ਇੱਕ ਮੰਮੀ ਹੋਰਾਂ ਨੇ ਵਿਆਹ ਜਾਣਾ, ਉਹਦੇ ਕਾਰਨ ਅੱਜ ਅਸੀਂ ਪਟਿਆਲੇ ਮਨਾਉਣ ਲੱਗੇ ਹਾਂ। ਵੈਸੇ ਸਾਡੇ ਕਲੋਨੀ ਵਾਲੇ ਵੀ ਰਲ ਕੇ ਇਕੱਠੇ ਲੋਹੜੀ ਮਨਾਉਂਦੇ ਹੁੰਦੇ ਆ, ਉਹਨਾਂ ਨੇ ਵੀ ਗਰਾਊਂਡ 'ਚ ਲੱਕੜਾਂ ਰੱਖ ਰੱਖੀਆਂ ਨੇ, ਪਰ ਹੁਣ ਬਿਮਾਰ ਹੋਣ ਦੇ ਕਾਰਨ ਹੀ ਸੋਚਿਆ ਵੀ ਇੱਥੇ ਮਗਰ ਕਰ ਲੈਂਦੇ। ਜਾਣਾ ਜਾਓਗੇ ਤੁਸੀਂ ਪਿੰਡ? ਬੜਾ ਨਾ ਦੁੱਧ ਲੈ ਆਉਂਗੀ ਇੱਥੋਂ। ਅੱਛਾ, ਨਾ ਉੱਧਰ ਨੇੜੇ ਤਾਂ ਪੈਲਸ ਤਾਂ ਨੇੜੇ ਆ ਉੱਥੇ, 4 ਕਿਲੋਮੀਟਰ ਤਾਂ ਹੈਗਾ ਉੱਥੋਂ ਪਿੰਡ। ਚਲੋ ਈਸ਼ਰ ਆਓ, ਦਲਿੱਦਰ ਦਲਿੱਦਰ ਜਾਓ ਕਰੋ। ਹੁਣ ਪਹਿਲਾਂ ਤੁਸੀਂ ਇਹ ਕਰੋ ਨਾ, ਪਹਿਲਾਂ ਮੈਂ ਹੀ ਕਰ। ਮੈਨੂੰ ਵੀ ਦਿਓ ਥੋੜੇ। ਇਹਦਾ ਮਤਲਬ ਇਹ ਹੋਇਆ ਹੁਣ ਵੀ ਸਾਰੇ ਐਕਟਿਵ ਹੋ ਜਾਓ, ਵੀ ਸਿਆਲ ਹੁਣ ਦਲਿੱਦਰ ਗਿਆ ਕੱਲ ਪਰਸੋਂ ਦੇ, ਠੰਡ ਲੱਗੀ। ਹਾਂ ਠੰਡ ਲੱਗੀ ਪਈ ਸੀ ਕੱਲ ਪਰਸੋਂ ਦੀ, ਹੁਣ ਜਾ ਕੇ ਸੈੱਟ ਆਇਆ ਕੰਮ। ਚਲੋ ਹੁਣ ਇਹਨਾਂ ਦਾ ਮੂੰਹ ਮਿੱਠਾ ਕਰੋ। ਆ ਤੁਸੀਂ ਆਹ ਟੇਸਟ ਕਰੋ, ਨਵੀਂ ਤਾਜ਼ੀ ਤਾਜ਼ੀ ਚੀਜ਼ ਬਣੀ, ਚੱਕ ਲਓ ਬਸ ਪਲੇਟ ਹੀ ਫੜਾ ਦੋ। ਵਧੀਆ ਬਣਿਆ ਹਨਾ, ਮੈਂ ਤਾਂ ਆਪ ਦੋ ਤਿੰਨ ਖਾ ਗਏ। ਹਾਂ ਅਸੀਂ ਬਿਨਾਂ ਖੋਏ ਵਾਲਾ ਵੀ ਦੇਖ ਲਓ ਖਾ ਕੇ, ਐਂ ਚੱਕ ਲਓ। ਇਹ ਸ਼ੱਕਰ ਪਾ ਕੇ ਬਣਾਈ ਹੋਈ ਹੈ ਮੈਨੂੰ ਲੱਗਦਾ। ਖੋਏ ਚ ਪਾ ਕੇ ਬਸ ਤਿਲ ਕਰਦੇ ਹੀ, ਖੋਆ ਕਰਦੇ ਤਿਲ ਹੁਣ ਆਉਣ ਲੱਗੇ ਆ ਨੀ, ਜਿਹੜੀਆਂ ਲੱਕੜਾਂ ਨੂੰ ਅੱਗ ਲੱਗਦੀ ਥੋੜ੍ਹੀ ਜਿਹੀ ਔਖੀ ਹੁੰਦੀ ਹੈ, ਬਾਅਦ 'ਚ ਇਹਦੀ ਹੀਟ ਬਹੁਤ ਜ਼ਿਆਦਾ ਰਹਿੰਦੀ ਹੈ। ਐਂ ਤਾਂ ਵੈਸੇ ਅੱਜ ਆਪਾਂ ਉੱਥੇ ਆਪਣੀ ਮੋਟਰ 'ਤੇ ਵੀ ਜਾ ਕੇ ਉੱਥੇ ਕਰ ਸਕਦੇ ਸੀ ਹੈ ਨਾ, ਢਿੱਲੇ ਮੱਠੇ ਕਰਕੇ ਨਹੀਂ। ਹਾਂ ਐਂ ਤਾਂ ਪਰ ਪਿੰਡ ਜਾਣਾ ਸੀ ਆਪਾਂ, ਅੱਜ ਤਾਂ ਆਪਣੇ ਦਲਿੱਦਰ 'ਚ ਚੜਿਆ ਵਾ, ਹੁਣ ਪਿੰਡ ਵੀ ਜਾ ਕੇ ਆਉਂਗੇ ਵਾਪਸੀ 'ਤੇ। ਦੁੱਧ ਲਿਆਉਣਾ ਚੱਕ ਜਾਊਂਗੇ, ਜਦ ਅਸੀਂ ਜਾਂਦੇ ਹੋਏ ਦੁੱਧ ਚੱਕ ਲਾਂਗੇ ਆਰਾਮ ਨਾਲ ਉੱਥੋਂ ਤੁਰਿਆ ਨਾ, ਜਾਂਦੇ ਹੋਏ ਲੈ ਜਿਓ ਵਾਪਸ, ਫਿਰ ਸਿੱਧਾ ਹੀ ਆ ਜਿਓ ਹੁਣ ਜਾਂਦੇ ਹੋਏ ਪਿੰਡ, ਪਹਿਲਾਂ ਪਿੰਡ ਵਗ ਜਿਓ। ਨਹੀਂ ਤੇ ਦੁੱਧ ਨਾਲ ਚੱਕੀ ਫਿਰਾਂਗੇ, ਤੂੰ ਕਾਰ 'ਚ ਪੈ ਰਹੋ, ਗੱਡੀ 'ਚ ਰਹੋ, ਹੁਣ ਉੱਥੇ ਵਿਆਹ 'ਚ ਥੋੜ੍ਹੀ ਦੁੱਧ ਚੱਕੇ ਕਰੋਗੇ, ਨਾਲ ਚੱਕੀ ਗੱਡੀ 'ਚ ਜਾਣਾ। ਆਹੋ ਫਿਰ ਦੋਵੇਂ ਮੈਂ ਡੁੱਲਣ ਦਾ ਹੋਊਗਾ, ਕਿਵੇਂ ਡੁੱਲਣ ਨਾ ਰਹੂਗਾ ਗੱਡੀ 'ਚ ਖੜੀ। ਹੁਣ ਮੰਮੀ ਹੋਰੇ ਵਿਆਹ ਚੱਲੇ ਨੇ ਤੇ ਪੈਲਸ ਹੈਗਾ ਸਾਡੇ ਪਿੰਡ ਦੇ ਨੇੜੇ ਹੀ, ਪਿੰਡ ਇੱਥੇ ਵਿਆਹ ਚੱਲੇ ਨੇ ਤਾਂ ਹਾਂ, ਪਿੰਡ ਤੋਂ 4 ਕਿਲੋਮੀਟਰ ਪੈਲਸ ਆ, 5 ਕਿਲੋਮੀਟਰ।
ਇੱਥੋਂ 7-8 ਕਿਲੋਮੀਟਰ ਪੈਰਸ ਹੈ ਆਪਣਾ ਫਿਰ ਟੋਟਲ 12 ਕਿਲੋਮੀਟਰ ਇੱਥੋਂ 10 ਮਿੰਟ ਲੱਗੇ ਗੋਡਿਆਂ ਨੂੰ ਫਲ ਲੱਗਣ ਲੱਗੀ ਗਰਮੀ ਠੀਕ ਲੱਗਣ ਲੱਗ ਗਿਆ ਉਹਨੂੰ ਖਿਆਲ ਨਹੀਂ ਰਿਹਾ ਫਿਰ ਤਾਂ ਨਿਕਲ ਜਾ ਹੁਣੇ ਟਾਈਮ ਚਲੋ ਤੁਹਾਨੂੰ ਲੇਟ ਹੋ ਗਿਆ ਤਾਂ ਭੁੱਲ ਗਏ ਸੀ ਹਾਂ ਜਾਣਾ ਹੀ ਭੁੱਲ ਗਏ ਨਾਲ ਜੇ ਥੱਲੇ ਗਿਰਦੇ ਤੁਸੀਂ ਇਹਨੂੰ ਚੱਕ ਕੇ ਉੱਤੇ ਰੱਖ ਲਿਓ ਅੱਛਾ ਬਣ ਗਈ ਜਿਹੜੀ ਕੱਲ ਬਣਾ ਰਹੇ ਸੀ ਟੋਪੀ ਅਜੇ ਕੰਪਲੀਟ ਨਹੀਂ ਹੋਈ ਅਜੇ ਤੇ ਫੁੰਦੇ ਲਾਣੇ ਆ ਫੁੰਦੇ ਕੀ ਹੁੰਦੇ ਇੱਥੇ ਉੱਪਰ ਅੱਛਾ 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 ਤੇ ਇਹਦੀ ਇਹ ਸਿਲਾਈ ਰਹਿੰਦੀ ਹੈ ਸੇਮ ਹੀ ਬਣਾਈਆਂ ਦੋਨੋਂ ਹੀ ਇਹ ਦੋ ਦੋਨੋਂ ਇੱਕੋ ਜਿਹੀ ਬਣਾਈਆਂ ਇੱਕੋ ਜਿਹੀਆਂ ਬਣਾਈਆਂ ਦੋਨੋਂ ਇੱਕ ਕਿਸੇ ਛੋਟੇ ਨਿਆਣੇ ਨੂੰ ਦੇ ਦਿਓ ਇੱਕ ਕਿਸੇ ਵੱਡੇ ਨਿਆਣੇ ਨੂੰ ਅੱਛਾ ਇਹ ਹਲੇ ਕੰਪਲੀਟ ਕਰਨੀ ਹੈ ਅਜੇ ਕੰਪਲੀਟ ਕਰਨੀ ਹੈ ਡਿਜ਼ਾਈਨ ਤਾਂ ਵਧੀਆ ਦਾ ਡਿਜ਼ਾਈਨ ਤਾਂ ਬਹੁਤ ਸੋਹਣਾ ਹੈ ਹਨਾ ਰੈਡੀਮੇਡ ਹੀ ਲੱਗਦੀ ਹੈ ਪੂਰੀ ਰੈਡੀਮੇਡ ਲੱਗਦੀ ਹੈ ਹੂੰ ਛੋਟੇ ਛੋਟੀਆਂ ਬਣਾਉਣ ਨੂੰ ਵੀ ਸੋਹਣੀਆਂ ਲੱਗਦੀਆਂ ਨਾ ਬੰਦਾ ਥੋੜੇ ਜੋਟਿਆਂ ਦੇ ਸ਼ੌਕ ਨਾਲ ਲੱਗਿਆ ਰਹਿੰਦਾ ਬਣਾਉਣ ਤੇ ਐਂ ਲੱਗਦਾ ਸੀ ਜਦੋਂ ਬਣਨਾ ਸ਼ੁਰੂ ਕੀਤੀ ਹੁੰਦੀ ਇੰਨੀ ਕੁ ਹੋ ਗਈ ਹੁਣ ਇੰਨੀ ਕੁ ਹੋ ਗਈ ਹੁਣ ਕਦੋਂ ਫਟਾਫਟ ਇਹਨੂੰ ਕੰਪਲੀਟ ਕਰਦਾ ਲੈ ਕੇ ਗੁਲਾਬੀ ਚੁੰਨੀ ਨਾ ਨਾ ਪਛਾਣ ਤਾਂ ਆਉਂਦੀ ਆ ਚਲੋ ਠੀਕ ਆ ਓਕੇ